ਹਾਂਜੀ ਸਤਿ ਸ਼੍ਰੀ ਅਕਾਲ ਜੀ, ਜਿਹੜੀ PP02 ਦੇ ਵੈਲਕਮ ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਹੁੰਦੀ ਸਰੀਆ ਲੋ ਵੀਰ ਜੀ। ਅੱਜ ਆਪਣੇ ਨਾਲ ਨੇ ਅੱਪੂ ਵੀਰ, ਵਿੱਕੀ ਵੀਰ, ਲਾਭ ਵੀਰ ਅਤੇ ਬਾਗੇ ਭਾਈ ਅਤੇ ਵਿਪਨ ਵੀਰ ਦੀ ਛੱਤ 'ਤੇ ਜੀ। ਠੀਕ ਹੈ ਜੀ, ਮੋਹਰਾਂ ਲਾਉਣ ਆਏ ਜੀ, ਜਿੱਦਾਂ ਕਿ ਅੱਪੂ ਵੀਰ ਹੋਣੀ ਫਰੰਡ ਪਿਜਨ ਕਲੱਬ ਤੋਂ ਸ਼ੀਲਡ ਆ ਰਹੇ ਨੇ। ਦੂਜਾ ਟੂਰਨਾਮੈਂਟ ਹੈ ਜੀ ਐਰਕੀ, ਠੀਕ ਹੈ ਜੀ। ਬਹੁਤ ਵਧੀਆ ਰਿਹਾ ਪਹਿਲਾਂ ਵੀ ਅਤੇ ਮਹਾਰਾਜ ਕਰੇ ਦੂਜਾ ਵੀ ਸੋਹਣਾ ਹੀ ਜਾਵੇ ਅਤੇ ਹਰ ਸਾਲ ਇੱਦਾਂ ਹੀ ਟੂਰਨਾਮੈਂਟ ਡੋਲਦੇ ਰਹਿਣ ਅਤੇ ਬਾਕੀ ਅੱਪੂ ਵੀਰ ਜੀ ਤੁਹਾਨੂੰ ਦੱਸਣਗੇ। ਅੱਪੂ ਵੀਰ ਜੀ ਦੱਸੋ ਜੀ ਆਪਣੀ ਦਫ, ਆਪਣੇ ਉਸਤਾਦ ਜੀ ਦਾ ਨਾਮ ਅਤੇ ਜਿਹੜਾ ਆਪਣਾ ਟੂਰਨਾਮੈਂਟ ਉੱਠਦਾ ਪਿਆ ਉਹਦੇ ਵਾਸਤੇ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾ ਨੂੰ। ਆਪਣੀ ਪਾਰਟੀ ਹੈਗੀ ਮਨਜੀਤ ਸਿੰਘ ਜੀ, ਉਸਤਾਦ ਜੀ ਬੋਵੀ ਸੱਪਾ ਵਾਲੇ, ਮੈਂ ਉਹਨਾਂ ਦਾ ਸ਼ਕੀਰ ਜੀ, ਵਿੱਕੀ ਵੀਰ ਉਹਨਾਂ ਦਾ ਖਲੀਫਾ ਜੀ, ਅਤੇ ਇਹ ਆਪਣੇ ਵੱਡੇ ਮਨਜੀਤ ਸਿੰਘ ਜੀ, ਉਸਤਾਦ ਜੀ ਬੋਵੀ ਸੱਪਾ ਵਾਲੇ ਜੀ, ਉਹਨਾਂ ਦਾ ਆਪਾਂ ਨੂੰ ਸਹਿਯੋਗ ਹੈ ਜੀ ਨਾਲ। ਉਹ ਵੀਰ ਜੀ ਵਿਪਨ ਵੀਰ ਦੇ ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਜੀ, ਠੀਕ ਹੈ ਜੀ। ਛੱਡਦੇ ਹੁਣ ਤੂੰ ਇੱਕ ਵਾਰ ਬਣਾ ਕੇ ਪਾ ਲਾ, ਗਰੁੱਪ ਚ ਪਾ ਦੇ ਨਾਲ ਹੀ ਹੁਣ ਉਹ ਚੱਟੀ ਚੱਟੀ ਪਾ। ਅਮਲ ਵੀ ਬੱਚਾ ਲੋ ਜੀ, ਵੀਰ ਦਾ ਮਲਵਾਈ ਬੱਚਾ ਜੀ। ਕਿੰਨੇ ਗਲੀ ਦਾ ਬਾਊ? ਕਿੰਦਰ ਗਲੀ ਦਾ ਦਿਖਾ ਦੇ ਕੋਲ ਕੇ ਕਰੀ ਵੀਡੀਓ ਚੈੱਕ ਕਰਾਵਾ ਉਸਤਾਦ ਜੀ। ਹੋਰ ਕਿਵੇਂ ਕਰੀ ਜੀ? ਮਤਲਬ ਹੀਰੋ ਦਾ ਜੈਬ ਹੈ, ਪਾਣੀ ਅੱਖ ਹੋ ਜਾਣਾ। ਹਾਂ ਹਾਂ ਠੀਕ ਹੈ ਜੀ, ਠੀਕ ਹੈ ਜੀ। ਹਾਂ ਉਹ ਤੋਂ ਜੀ ਲਾਲ ਲਾਲ ਰਾਤਾਂ ਬਾਅਦ ਸੁਣ ਲਈ ਕਿੰਨਾ ਹੋ ਗਿਆ ਭਾਅ। ਪੰਜ ਹੋ ਗਿਆ ਮੇਰੇ ਹਿਸਾਬ ਨਾਲ, ਛੇ ਲਾਸਟ ਵਾਲਾ ਹੁਣ ਜਿਹਨੂੰ ਇੱਕ ਨੂੰ ਬਾਅਦ ਸੱਤ ਕਬੂਤਰਾਂ ਨੂੰ ਲੱਗਣੀਆਂ ਮੋਰਾਂ ਵੀਰ ਜੀ, ਸੱਤਾਂ ਨੂੰ ਲਾਓ। ਸੱਤਾਂ ਨੂੰ ਠੀਕ ਆ, ਹਾਂਜੀ ਹਾਂਜੀ, ਸੱਤ ਸੱਤ ਕਬੂਤਰਾਂ ਨੂੰ ਮੋਹਰਾਂ ਲਾਓ। ਦੁਬਾਰਾ ਲਾ ਲਾ ਪੈਰ ਕਰ, ਜਲਦੀ ਕਰ, ਬੜੀ ਜ਼ਾਲਮ ਹੈ। ਠੀਕ ਹੈ ਜੀ, ਓਕੇ ਹੋ ਗਿਆ ਵਿਪਨ ਵੀਰ ਜੀ, ਹੋ ਗਈ ਸਰ। ਆਹੋ ਵਿਪਨ ਵੀਰ ਜੀ, ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ, ਤੁਹਾਡੇ ਸੱਤਾਂ ਪਰਿੰਦਿਆਂ ਨੂੰ ਮੋਹਰਾਂ ਲੱਗ ਗਈਆਂ ਜੀ। ਬਾਹਰ ਕੱਢ ਕੇ ਵੀਡੀਓ ਬਣਾ ਦੇ ਬਾਹਰ, ਠੀਕ ਹੈ ਜੀ। ਆਪਣੇ ਬਾਹਰ ਕੱਢ ਲਓ ਪਰਿੰਦੇ ਅਤੇ ਵੀਡੀਓ ਬਣਾ ਦਿੰਦੇ ਆਪਾਂ, ਬਾਹਰ ਕੱਢ ਕੇ ਇੱਕ ਵਾਰ ਵੀਡੀਓ ਬਣਾ ਕੇ ਗਰੁੱਪ 'ਚ ਪਾ ਦੇ ਹਾਲੇ। ਹਲੋ ਵੀਰ ਜੀ, ਦੂਜੀ ਛੱਤ 'ਤੇ ਹੈਪੀ ਵੀਰ ਜੀ ਵੈਲਡਿੰਗ ਵਾਲੇ ਲਾਓ ਜੀ।
ਲਓ ਮੇਰੇ ਮਾੜੇ ਭੂਆ ਚਿੱਟੀ ਕੁਛ ਚਲਾ ਲਓ। ਠੀਕ ਹੈ ਹੈਲੋ ਜੀ, ਦੂਜਾ ਪਰਿੰਦਾ ਠੀਕ ਹੈ ਜੀ? ਠੀਕ ਹੈ ਵੀਰ ਜੀ, ਲਓ ਮੇਰੇ ਬਾਲ ਕੋ ਠੀਕ ਹੋ ਗਿਆ ਜੀ? ਠੀਕ ਹੋ ਗਿਆ। ਲਓ ਜੀ ਤੀਜਾ ਪਰਿੰਦਾ, ਮੈਂ ਇੱਥੇ ਬਣਾ ਕੇ ਪਾਵਾਂਗਾ ਸਿੱਧੇ, ਹੈ ਨਾ ਗੱਲਾਂ ਨਾਲ ਮੋੜਾਂ। ਠੀਕ ਹੈ ਜੀ, ਠੀਕ ਹੈ ਭਾਈ ਜੀ, ਆਹ ਭਾਈ ਦਾ ਸਿੱਟੂ ਬਿਲਕੁਲ ਸਹੀ ਹੈ, ਨਾਲ ਨਾਲ ਆਪਾਂ ਸਿੱਧੀ ਬਣਾ ਕੇ ਪਾ ਦਿੰਦੇ ਹਾਂ ਸਟੇਟ। ਲਓ ਲਓ, ਅੱਛਾ ਚਲੋ ਜੀ, ਠੀਕ ਹੋ ਗਿਆ ਭਾਈ। ਵਿੱਕੀ ਵੀਰ ਜੀ, ਤੁਸੀਂ ਨਾਲ ਲਾਉਣੀਆਂ ਜਾਂ ਲਿਆਉਣੀਆਂ ਸੀ? ਕੀ ਕਹਿੰਦੇ? ਨਹੀਂ ਇਹਨਾਂ ਦੀਆਂ ਰਹਿਣ ਦੀ ਹੈ, ਲਾਈਨ ਲਾਓ। ਨਹੀਂ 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 ਲਾਓ ਭਾਈ, ਤੁਸੀਂ ਲਾਓ, ਇਹ ਕੱਢ ਨਹੀਂ ਜਾਂਦਾ, ਲਾਓ ਕਿ ਤੁਸੀਂ ਦੱਸ, ਇਹ ਕੋਈ ਇਹ 'ਚ ਕੋਈ ਲਿਆ ਹੀ ਨਹੀਂ ਗਾ ਜੀ। ਚੌਥਾ ਪਰਿੰਦਾ, ਇਹ ਸਾਰੀ ਆਪਣੇ ਨਾ ਘਰ ਦੇ ਪੱਠੇ ਪੱਠੀਆਂ ਜਨਾਬ, ਕੋਈ ਬਗਾਨਾ ਕਬੂਤਰ ਨਹੀਂ ਹੈ। ਬਹੁਤ ਵਧੀਆ, ਬਹੁਤ ਬਗਾਨਾ ਮਾਲ ਸਰ ਹੱਥ ਲੈ ਸੁੱਟ ਦਿੰਦਾ, ਬਗਾਨਾ ਇੱਕ ਵੀ ਨਹੀਂ। ਚਾਰ ਪਰਿੰਦੇ ਹੋ ਗਏ ਜੀ, ਠੀਕ ਹੈ ਜੀ, ਚਾਰ ਪਰਿੰਦੇ ਹੋ ਗਏ ਜੀ। ਮੈਂ ਕਬੂਤਰੀ ਐਂਡ ਤੇ ਫੜਾਂਗਾ ਨਾ। ਪੰਜਵਾਂ ਪਰਿੰਦਾ ਆ ਗਿਆ ਜੀ ਵੀਰ ਜੀ ਹੁਣਾਂ ਦਾ, ਠੀਕ ਹੈ ਜੀ, ਲਓ ਇਹਨੇ ਨਾ ਵਿੱਕੀ ਭਾਜੀ ਆਹ ਰਾਤ ਦੀ ਕੰਨੀ ਤੋੜ ਲਈ ਜੀ, ਭੈਣ ਤੂੰ ਹੋ ਪਏਗਾ ਜੋ ਮਰਜ਼ੀ ਹੋ ਜੇ, ਕਬੂਤਰ ਨਹੀਂ ਗਏ ਹੁਣ ਕੀ ਕਰੀਏ ਯਾਰ। ਲਓ ਜੀ ਪੰਜਵੇਂ ਪਰਿੰਦੇ ਨੂੰ ਲੱਗ ਗਈ ਮੋਹਰ, ਲਓ ਵੀਰ ਜੀ ਛੇਵੇਂ ਪਰਿੰਦੇ ਨੂੰ ਮੋਹਰ ਲੱਗਣ ਲੱਗੀ, ਲਓ ਜੀ ਛੇਵੇਂ ਪਰਿੰਦੇ ਨੂੰ, ਠੀਕ ਹੈ ਜੀ। ਇੰਨੀ ਵੀ ਲਵਾਈਆਂ ਇਤਨੇ ਮੱਖੀਆਂ, ਫਿਰ ਪਤਾ ਨਹੀਂ ਕਿੱਥੇ ਆ ਮੱਖੀ, ਮੇਰੇ ਆਪਣੇ ਆ ਗਏ, ਮੱਖੀ ਆ ਹੀ ਜਾਂਦੇ। ਲਓ ਜੀ ਇਹ ਪੱਠੀ ਜੇ ਬਸ ਇੱਕੋ ਹੀ, ਇੱਕ ਮਾਦੀ ਜੇ ਠੀਕ ਹੈ ਜੀ, ਇਹ ਮਾਦੀ ਜੇ ਅਤੇ ਛੇ ਨਰ ਜੇ, ਠੀਕ ਹੈ ਜੀ। ਅਤੇ ਭਾਅ ਜੀ ਹੁਣ ਦੱਸਣਗੇ ਵੀ ਹੁਣ ਉਦਣ ਕਿਹੜੇ ਡੋਣੇ ਆ, ਠੀਕ ਹੈ ਜੀ, ਉਹ ਤੁਹਾਨੂੰ ਪਹਿਲਾਂ ਹੀ ਆਪਾਂ ਦੱਸ ਦਾਂਗੇ ਜੀ, ਜੋ ਵੀ ਮੁਸਾ ਵਾਏਗਾ ਉਹਨੂੰ ਦੱਸ ਦੇਣਗੇ। ਹਾਂਜੀ ਹਾਂਜੀ ਠੀਕ ਹੈ ਜੀ, ਸੱਤਾਂ ਨੂੰ ਆਈ ਹਾਂਜੀ, ਪਰ ਉਹਦੀ ਮੈਂ ਪੁੱਛ ਨਹੀਂ ਤੋੜ ਸਕਦਾ ਭਾਅ ਜੀ, ਕਿਉਂਕਿ ਮੇਰੀ ਅਗਲੇ ਯਾਤਰਾ ਮੇਰੀ ਅਗਲੇ ਯਾਤਰਾ ਫਿਰ ਸ਼ਿਲਡ ਹੈਗੀ ਹੈ, ਹਾਂਜੀ ਅਗਲੇ ਯਾਤਰਾ ਮੇਰੀ ਫਿਰ ਸ਼ਿਲਡ ਹੈ, ਮੈਨੂੰ ਕੀਤਾ ਕਿਹੜਾ ਪਾਉਣਾ। ਸੱਤ ਪਰਿੰਦੇ ਵੀਰ ਜੀ ਹੋਣਾ ਦੇ, ਹਾਂਜੀ ਉਸਤਾਦ ਜੀ, ਕੀ ਜੀ ਛੱਤ ਤੇ ਲੈ ਕੇ ਜਾਣੇ ਤੁਹਾਨੂੰ? ਲੋ ਜੀ ਭਾਅ ਜੀ ਗੋਪੀ ਵੀਰ ਹੋਣਾ ਦੀ ਛੱਤ, ਹਾਂਜੀ ਗੋਪੀ ਵਿੱਕੀ ਪ੍ਰਤਾਪ ਨਗਰ ਤੋਂ, ਗੋਪੀ ਵਿੱਕੀ ਪ੍ਰਤਾਪ ਨਗਰ ਤੋਂ, ਠੀਕ ਹੈ ਜੀ। ਉਸਤਾਦ ਜੀ ਗੋਪੀ ਵੀਰ ਹੋਣੇ ਤੇ ਵਿੱਕੀ ਵੀਰ ਹੋਣੇ ਪ੍ਰਤਾਪ ਨਗਰ, ਉਹਨਾਂ ਦੇ ਜਾਣਗੇ। ਹੈਲੋ ਜੀ ਪਹਿਲੇ ਪਰਿੰਦੇ ਨੂੰ ਲੱਗ ਗਈ ਹੈ ਮੋਰ, ਪਹਿਲੀ ਮਾਦੀ ਸੀ ਇਹ, ਦੂਜੀ ਵੀ ਮਾਦੀ ਸੀ, ਚੈੱਕ ਇੱਕ ਵਾਰੀ ਚੰਗੀ ਤਰ੍ਹਾਂ ਕਰੋ ਆਪਣਾ, ਕੋਈ ਨਹੀਂ ਕੋਈ ਨਹੀਂ, ਠੀਕ ਹੈ ਜੀ। ਤੀਜੀ ਮੇਰੀ ਮਾਦੀ, ਠੀਕ ਹੈ ਜੀ। ਹੈਲੋ ਜੀ ਇਹ ਤੀਸਰੀ ਵੀ ਮਾਦੀ ਹੈ ਵੀਰ ਹੋਣਾ ਦੀ, ਲਓ ਜੀ
ਤਿੰਨ ਮਾਦੀਆਂ ਜੀ ਹਾਂਜੀ ਉਧਰ ਬਾਕੀ ਨਾਲ ਬਾਕੀ ਉਧਰ ਤਿੰਨ ਹੀ ਮਾਦੀਆਂ ਜੀ ਹਾਂਜੀ ਉਹ ਮਾਰੀ ਯਾਰ ਲੈਟ ਮੇਰਾ ਭਰਾ ਮਾਰ ਤਿੰਨ ਮਾਦੀਆਂ ਜੀ ਠੀਕ ਹੈ ਜੀ ਤਿੰਨ ਮਾਦੀਆਂ ਨੂੰ ਮੋਹਰ ਲਵਾਈਏ ਵੀਰ ਹੁਣ ਹਲੋ ਜੀ ਵੀਰ ਹੁਣੀ ਲੈ ਕੇ ਚੱਲੇ ਨੇ ਦੂਜੇ ਖੁੱਡੇ 'ਚ ਅਤੇ ਦੂਜੇ ਖੁੱਡੇ 'ਚ ਹੈਗੇ ਜੀ ਕਬੂਤਰ ਨਰ ਹੈਗੇ ਜੀ ਦੂਜੇ ਖੁੱਡੇ 'ਚ ਅਤੇ ਨਰਾਂ ਨੂੰ ਲਾਉਣਗੇ ਲੋ ਵੀਰ ਜੀ ਹਰਿਆ ਜੀ ਠੀਕ ਹੈ ਜੀ ਹੈਲੋ ਜੀ ਉਤਲੇ ਪਾਸੇ ਲਾ ਦੇ ਠੀਕ ਹੈ ਜੀ ਉੱਪਰ ਹੀ ਛੱਡ ਦਿਓ ਭਾਅ ਜੀ ਉੱਪਰ ਹੀ ਛੱਡ ਦਿਓ ਉੱਪਰ ਹੀ ਛੱਡ ਦਿਓ ਵੀਰ ਜੀ ਹਾਂਜੀ ਹਾਂਜੀ ਉੱਪਰ ਛੱਡ ਦਿਓ ਆਰਾਮ ਨਾਲ ਛੱਡੋ ਭਾਅ ਜੀ ਕੋਈ ਗੱਲ ਨਹੀਂ ਨਹੀਂ ਉੱਤੇ ਰੱਖਿਆ ਨਹੀਂ ਭਾਅ ਜੀ ਲਓ ਜੀ ਗੂੰਗਾ ਫਿਰ ਲਓ ਵੀਰ ਜੀ ਛੇਵਾਂ ਪਰਿੰਦਾ ਠੀਕ ਹੋ ਗਿਆ ਜੀ ਲਓ ਜੀ ਸੁਰਖਾ ਕਬੂਤਰ ਜੀ ਸੱਤਵਾਂ ਪਰਿੰਦਾ ਠੀਕ ਹੈ ਵੀਰ ਜੀ ਲਾਗੇ ਜੀ ਮੋਹਰਾ ਠੀਕ ਹੈ ਜੀ ਹਾਂਜੀ ਵੀਰ ਜੀ ਆ ਹੈਪੀ ਵੀਰ ਦੀ ਛੱਤ ਠੀਕ ਹੈ ਜੀ ਪੱਥਰਾਂ ਵਾਲੀ ਪਾਰਕ ਅਤੇ ਚੌਥੀ ਛੱਤ ਜੇ ਅਤੇ ਲਓ ਜੀ ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਜੀ ਲੋ ਸਲੇਟੀ ਕਬੂਤਰ ਭਾਜੀ ਲੋ ਲਓ ਜੀ ਲਓ ਜੀ ਮੋਰ ਪਿਛਲੇ ਸਾਰਿਆਂ ਨੂੰ ਲੱਗੀ ਚਲੋ ਸਖੀ ਉਧਰੋਂ ਦੋ ਸੁੱਤਾਂ ਦੇ ਲੋ ਜੀ ਦੋ ਪਰਿੰਦਿਆਂ ਨੂੰ ਮੋਹਰਾਂ ਲੱਗ ਗਈਆਂ ਜੇ ਵੀਰ ਦੇ ਲੋ ਭਾਈ ਜਾਗਰ ਕਬੂਤਰ ਭਾਜੀ ਮੇਜਰ ਵੀਰੇ ਇੱਕ ਵਾਰੀ ਪੂਰਾ ਫੜ ਕੇ ਵਿਖਾ ਚਿੱਟੀ ਤੋਂ ਲਾ ਦੇ ਵਿੱਕੀ ਭਾ ਠੀਕ ਹੋ ਗਿਆ ਜੀ ਓਕੇ ਹੋ ਗਿਆ ਭਾਈ ਚਿੱਟੀ ਖੋਲ ਲਾ ਚਿੱਟੀ ਖੋਲ ਮੇਜਰ ਫੰਨੀ ਇਹਦੀ ਕੰਨੀ ਆਈ ਥੱਲੇ ਬੜੇ ਕਰ ਲੋ ਵੀਰ ਜੀ ਤਿੰਨ ਪਰਿੰਦਿਆਂ ਨੂੰ ਮੋਹਰਾਂ ਲੱਗ ਗਈਆਂ ਜੀ ਲੱਗੀਆਂ
ਕਹਿੰਦਾ ਹੁਣ ਨਹਾਤਾ ਇਹਨੂੰ ਭਰਾਵਾ ਮੈਂ ਨਹਾਤਾ ਮੈਂ ਕੰਮ ਤੇ ਹੁੰਦੇ ਮੈਨੂੰ ਫੋਨ ਮਾਰਤਾ ਬਹਾਦੀ ਠੀਕ ਹੈ ਲੋ ਵੀ ਲਾ ਰੱਖਦੀ ਹੈ ਵੀ ਮਾਦੀ ਨਾ ਰੱਖਦੀ ਮਾਦੀ ਹੈ ਇੱਕ ਹੈ ਮਾਦੀ ਦੀ ਚਿੱਟੀ ਨਾ ਰੱਖਦੀ ਹੈ ਠੀਕ ਹੈ ਜੀ ਚਾਰ ਹੋ ਗਏ ਜੀ ਚਾਰ ਹੋ ਗਏ ਹੈਲੋ ਜੀ ਲੰਡਾ ਕਬੂਤਰ ਲੰਡਾ ਕਬੂਤਰ ਇੱਥੇ ਲਾਣੀ ਪੈਣੀ ਪੰਨੀ ਤੇ ਲਾ ਦੇ ਥੱਲੇ ਪਾ ਦੇ ਮੈਨੂੰ ਥੱਲੇ ਲਵਾ ਯਾਰ ਥੱਲੇ ਆਇਆ ਤਾਂ ਲਵਾ ਦੇ ਲਵਾ ਕੰਨੇ ਤੇ ਲਾ ਦੇ ਲੋ ਵੀਰ ਜੀ ਪੰਜ ਕਬੂਤਰਾਂ ਨੂੰ ਮੋਰਾ ਲੱਗ ਗਈਆਂ ਜੇ ਵੀਰ ਜੀ ਹੋਰ ਕੱਟ ਲੈ ਕਹਿਣਾ ਜੀ ਲੋ ਵੀਰ ਜੀ ਆ ਜੇ ਛੇਵਾਂ ਪਰਿੰਦਾ ਠੀਕ ਹੈ ਜੀ ਖੱਟੀਆਂ ਅੱਖਾਂ ਦੀ ਕਿੱਥੇ ਲਾਣੀ ਆ ਪੀਰੀ ਮੋਰ ਚਿੱਟੀ ਕੰਨੀ ਆ ਇੱਕ ਮਿੰਟ ਇੱਕ ਮਿੰਟ ਕੰਨੀ ਨਹੀਂ ਛੱਡ ਚੰਦੇ ਹੈਲੋ ਜੀ ਫੜ ਮੀ ਜੀ ਲੋ ਜੀ ਛੇ ਕਬੂਤਰ ਦੇ ਸਤਨਾ ਨੂੰ ਲੱਗਣ ਲੱਗੀ ਜੇ ਪਰਿੰਦੇ ਨੂੰ ਮੋਰ ਚਿੱਟੇ ਦਾ ਲਵਾਣਾ ਜਾਂਦਾ ਕਬੂਤਰ ਇਹ ਨਾ ਰੱਖਦਾ ਜੀ ਪਿਛਲੇ ਸਾਲ ਗਿਆ ਪਿਆ ਲੋ ਜੀ ਹੈਪੀ ਵੀਰ ਦੀ ਛੱਤ ਤੇ ਸੱਤਾਂ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ ਠੀਕ ਹੈ ਵੀਰ ਜੀ।